Welcome our listening friends to this broadcast. ਸਾਡੇ ਸਰੋਤਾ ਦੋਸਤੋ, ਇਸ ਪ੍ਰਸਾਰਣ ਵਿੱਚ ਆਪ ਦਾ ਸਵਾਗਤ ਹੈ। This is the second from the last of the series of messages from the Epistle of James. ਯਾਕੂਬ ਦੀ ਪੱਤਰੀ ਵਿੱਚੋਂ ਸੰਦੇਸ਼ਾਂ ਦੀ ਲੜੀ ਦੇ ਆਖਰੀ ਨਾਲੋਂ ਇਹ ਦੂਸਰਾ ਸੰਦੇਸ਼ ਹੈ। And in this message and the next, we'll be discussing the 12th step in growing up. ਇਸ ਅਤੇ ਇਸ ਤੋਂ ਅਗਲੇ ਸੰਦੇਸ਼ ਵਿੱਚ ਅਸੀਂ ਆਤਮਿਕ ਉੱਨਤੀ ਪਾਉਣ ਦੇ ਨਾਲ ਸੰਬੰਧਿਤ 12ਵੇਂ ਕਦਮ ਬਾਰੇ ਗੌਰ ਕਰਾਂਗੇ। Recently, a simple item was reported in newspapers of a large city in the United States. ਕੁਝ ਚਿਰ ਪਹਿਲਾਂ ਅਮਰੀਕਾ ਦੇ ਇੱਕ ਵੱਡੇ ਸ਼ਹਿਰ ਦੇ ਅਖਬਾਰਾਂ ਦੇ ਵਿੱਚ ਇੱਕ ਬਹੁਤ ਹੀ ਆਮ ਗੱਲ ਲਿਖੀ ਹੋਈ ਸੀ। It announced that a certain prayer meeting that was held at noontime for the past 103 years has been shut down. ਇਸ ਵਿੱਚ ਦੱਸਿਆ ਗਿਆ ਸੀ ਕਿ ਉਹ ਪ੍ਰਾਰਥਨਾ ਸਭਾ ਜੋ ਕਿ ਪਿਛਲੇ 103 ਸਾਲਾਂ ਤੋਂ ਲਗਾਤਾਰ ਦੁਪਹਿਰ ਦੇ ਵੇਲੇ ਕੀਤੀ ਜਾਂਦੀ ਸੀ, ਉਹ ਬੰਦ ਕੀਤੀ ਜਾ ਚੁੱਕੀ ਹੈ। Probably most people, when they read this item, they couldn't understand the significance of it. ਸ਼ਾਇਦ ਜ਼ਿਆਦਾਤਰ ਲੋਕ ਜਿਨ੍ਹਾਂ ਨੇ ਇਸ ਖਬਰ ਨੂੰ ਪੜ੍ਹਿਆ ਸੀ, ਉਹ ਇਸ ਦੇ ਮਹੱਤਵ ਨੂੰ ਨਹੀਂ ਸੀ ਸਮਝ ਸਕੇ। Even most Christians today, for whatever reason, they seem to have lost their confidence in the power of prayer. ਇੱਥੋਂ ਤੱਕ ਕਿ ਅੱਜ ਵੀ ਬਹੁਤ ਸਾਰੇ ਮਸੀਹੀ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਪ੍ਰਾਰਥਨਾ ਦੀ ਸ਼ਕਤੀ ਦੇ ਵਿੱਚ ਆਪਣੇ ਭਰੋਸੇ ਨੂੰ ਖੋ ਚੁੱਕੇ ਹਨ। It is not surprising, therefore, that James, in his final and most important step in the 12-step program toward spiritual growth, uses the power of prayer. ਇਸੇ ਕਰਕੇ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਆਤਮਿਕ ਉੱਨਤੀ ਨਾਲ ਸੰਬੰਧਿਤ ਇਸ 12 ਕਦਮਾਂ ਦੇ ਪ੍ਰੋਗਰਾਮ ਦੇ ਵਿੱਚ ਯਾਕੂਬ ਇਸ ਪ੍ਰਾਰਥਨਾ ਦੀ ਸਮਰੱਥਾ ਦਾ ਆਖਰ ਵਿੱਚ ਇਸਤੇਮਾਲ ਕਰਦਾ ਹੈ। James himself was known as a man of prayer. ਯਾਕੂਬ ਖੁਦ ਵੀ ਇੱਕ ਪ੍ਰਾਰਥਨਾ ਕਰਨ ਵਾਲੇ ਵਿਅਕਤੀ ਵਜੋਂ ਜਾਣਿਆ ਗਿਆ ਸੀ। Legend has it that he spent so much time on his knees that they became so callous and they called him camel knees. ਇੱਕ ਰੀਤ ਦੇ ਅਨੁਸਾਰ ਇਹ ਦੱਸਿਆ ਗਿਆ ਹੈ ਕਿ ਉਹ ਪ੍ਰਾਰਥਨਾ ਵਿੱਚ ਇੰਨਾ ਜ਼ਿਆਦਾ ਸਮਾਂ ਆਪਣੇ ਗੋਡਿਆਂ ਪਰਨੇ ਬਿਤਾਉਂਦਾ ਸੀ ਕਿ ਉਹ ਖੁਰਦਰੇ ਹੋ ਗਏ ਸਨ ਅਤੇ ਲੋਕ ਉਸ ਨੂੰ ਊਠ ਦੇ ਗੋਡਿਆਂ ਵਾਲਾ ਮਨੁੱਖ ਆਖਦੇ ਸਨ। When Peter was miraculously delivered from the prison in Acts 12:17, ਜਦੋਂ ਰਸੂਲਾਂ ਦੇ ਕਰਤੱਵ ਦੀ ਪੁਸਤਕ ਦੇ 12 ਅਧਿਆਇ ਉਸ ਦੀ 17 ਆਇਤ ਦੇ ਵਚਨਾਂ ਵਿੱਚ ਪਤਰਸ ਨੂੰ ਜੇਲ੍ਹ ਵਿੱਚੋਂ ਬੜੇ ਅਦਭੁਤ ਤਰੀਕੇ ਦੇ ਨਾਲ ਛੁਟਕਾਰਾ ਦਿਵਾਇਆ ਗਿਆ ਸੀ, he made a point of saying, "Go tell James and the brothers." ਤਦ ਉਸਨੇ ਇਹ ਗੱਲ ਉਚੇਚੇ ਤੌਰ ਤੇ ਆਖੀ ਸੀ ਕਿ ਜਾ ਕੇ ਯਾਕੂਬ ਅਤੇ ਭਾਈਆਂ ਨੂੰ ਇਹਨਾਂ ਗੱਲਾਂ ਦੀ ਖਬਰ ਦਿਓ। Peter knew that James was interceding for him in prayer. ਪਤਰਸ ਨੂੰ ਪਤਾ ਸੀ ਕਿ ਪ੍ਰਾਰਥਨਾ ਦੇ ਵਿੱਚ ਯਾਕੂਬ ਉਸ ਦੇ ਲਈ ਪਰਮੇਸ਼ਵਰ ਅੱਗੇ ਸਿਫਾਰਿਸ਼ ਕਰ ਰਿਹਾ ਸੀ। And Peter wanted him to know that his prayers were answered. ਅਤੇ ਪਤਰਸ ਚਾਹੁੰਦਾ ਸੀ ਕਿ ਉਹ ਜਾਣ ਲਵੇ ਕਿ ਉਸ ਦੀਆਂ ਪ੍ਰਾਰਥਨਾ ਦਾ ਉੱਤਰ ਦਿੱਤਾ ਜਾ ਚੁੱਕਾ ਸੀ। Given James' conviction about the power of prayer, it is not surprising that he chooses to conclude his letter with the exhortation to pray. ਯਾਕੂਬ ਦੀ ਪ੍ਰਾਰਥਨਾ ਦੀ ਸ਼ਕਤੀ ਬਾਰੇ ਦ੍ਰਿੜ ਨਿਸ਼ਚਿਤਤਾ ਨੂੰ ਜਾਣਦਿਆਂ ਇਸ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਉਹ ਆਪਣੀ ਪੱਤਰੀ ਦੇ ਆਖਰ ਵਿੱਚ ਪ੍ਰਾਰਥਨਾ ਕਰਨ ਦੀ ਪ੍ਰੇਰਣਾ ਨੂੰ ਚੁਣਦਾ ਹੈ। And he gives us basically 4 things about the power of prayer. ਅਤੇ ਉਹ ਮੁੱਖ ਤੌਰ ਤੇ ਪ੍ਰਾਰਥਨਾ ਦੀ ਸ਼ਕਤੀ ਨਾਲ ਸੰਬੰਧਿਤ 4 ਗੱਲਾਂ ਸਾਨੂੰ ਦੱਸਦਾ ਹੈ। Chapter 5, verses 13 to 20. 5 ਅਧਿਆਏ ਉਸ ਦੀਆਂ 13 ਤੋਂ ਲੈ ਕੇ 20 ਆਇਤਾਂ ਦੇ ਵਚਨ ਇਸ ਪ੍ਰਕਾਰ ਹਨ। ਇੱਥੇ ਲਿਖਿਆ ਹੈ ਕਿ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੇ, ਕੋਈ ਆਨੰਦ ਹੈ ਤਾਂ ਭਜਨ ਗਾਵੇ, ਕੀ ਤੁਹਾਡੇ ਵਿੱਚ ਕੋਈ ਮੰਦਾ ਹੈ ਤਾਂ ਕਲੀਸਿਆ ਦੇ ਬਜ਼ੁਰਗਾਂ ਨੂੰ ਸੱਦ ਘੱਲੇ ਅਤੇ ਉਹ ਪ੍ਰਭੂ ਦਾ ਨਾਮ ਲੈ ਕੇ ਉਹਨੂੰ ਤੇਲ ਝੱਸਣ ਅਤੇ ਉਹਦੇ ਲਈ ਪ੍ਰਾਰਥਨਾ ਕਰਨ, ਅਤੇ ਪ੍ਰਾਰਥਨਾ ਜਿਹੜੀ ਨੇਚਾ ਨਾਲ ਹੋਵੇ ਉਸ ਬਿਮਾਰ ਨੂੰ ਬਚਾਵੇਗੀ ਅਤੇ ਪ੍ਰਭੂ ਉਹਨੂੰ ਖੜਾ ਕਰੇਗਾ, ਅਤੇ ਜੇ ਉਹਨੇ ਪਾਪ ਕੀਤੇ ਹੋਣ ਤਾਂ ਉਹਨੂੰ ਮਾਫ ਕੀਤੇ ਜਾਣਗੇ। ਇਸ ਲਈ ਤੁਸੀਂ ਆਪੋ ਵਿੱਚ ਹੀ ਆਪਣੇ ਪਾਪਾਂ ਦਾ ਇਕਰਾਰ ਕਰੋ ਅਤੇ ਇੱਕ ਦੂਏ ਲਈ ਪ੍ਰਾਰਥਨਾ ਕਰੋ ਭਈ ਤੁਸੀਂ ਨਿਰੋਏ ਹੋ ਜਾਓ। ਧਰਮੀ ਪੁਰਖ ਦੀ ਬੇਨਤੀ ਤੋਂ ਬਹੁਤ ਅਸਰ ਹੁੰਦਾ ਹੈ। ਏਲੀਆ ਸਾਡੇ ਵਰਗਾ ਦੁੱਖ ਸੁੱਖ ਭੋਗਣ ਵਾਲਾ ਮਨੁੱਖ ਸੀ ਅਤੇ ਉਹਨੇ ਤਨੋ ਮਨੋ ਪ੍ਰਾਰਥਨਾ ਕੀਤੀ ਭਈ ਵਰਖਾ ਨਾ ਹੋਵੇ, ਤਾਂ 3.5 ਵਰ੍ਹਿਆਂ ਤੀਕ ਉਸ ਧਰਤੀ ਉੱਤੇ
ਵਰਖਾ ਨਾ ਹੋਈ। ਅਤੇ ਉਹਨੇ ਫੇਰ ਪ੍ਰਾਰਥਨਾ ਕੀਤੀ ਅਤੇ ਆਕਾਸ਼ ਨੇ ਵਰਖਾ ਕੀਤੀ ਅਤੇ ਧਰਤੀ ਨੇ ਆਪਣੇ ਫਲ ਉਗਾਏ। ਮੇਰੇ ਭਰਾਵੋ, ਜੇ ਕੋਈ ਤੁਹਾਡੇ ਵਿੱਚੋਂ ਸੱਚਾਈ ਦੇ ਰਾਹੋਂ ਭੁੱਲ ਜਾਵੇ ਅਤੇ ਕੋਈ ਉਹਨੂੰ ਮੋੜ ਲਿਆਵੇ, ਤਾਂ ਉਹ ਜਾਣ ਲਵੇ ਭਈ ਜਿਹਨੇ ਇੱਕ ਪਾਪੀ ਨੂੰ ਉਹਦੀ ਬਦਰਾਹੀ ਤੋਂ ਮੋੜ ਲਿਆਂਦਾ, ਉਹ ਇੱਕ ਜਾਨ ਨੂੰ ਮੌਤ ਤੋਂ ਬਚਾਵੇਗਾ ਅਤੇ ਬਾਹਲਿਆਂ ਪਾਪਾਂ ਨੂੰ ਢੱਕ ਲਵੇਗਾ। Let us look at these 4 things. ਆਓ ਅਸੀਂ ਇਹਨਾਂ 4 ਗੱਲਾਂ ਬਾਰੇ ਗੌਰ ਕਰੀਏ। Number 1, ਸਭ ਤੋਂ ਪਹਿਲੀ ਗੱਲ, in verse 13, 13 ਆਇਤ ਦੇ ਵਚਨਾਂ ਵਿੱਚ we are to pray in and out of tough times. ਸਾਨੂੰ ਕਠਿਨ ਸਮਿਆਂ ਦੇ ਵਿੱਚ ਅਤੇ ਉਹਨਾਂ ਤੋਂ ਬਾਹਰ ਰਹਿੰਦਿਆਂ ਵੀ ਪ੍ਰਾਰਥਨਾ ਕਰਨੀ ਚਾਹੀਦੀ ਹੈ। Second, ਦੂਸਰੀ ਗੱਲ, verses 14 and 15, 14 ਅਤੇ 15 ਆਇਤਾਂ ਵਿੱਚ we are to pray for others. ਸਾਨੂੰ ਦੂਸਰਿਆਂ ਦੇ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ। Third, ਤੀਸਰੀ ਗੱਲ, verses 16 to 18, 16 ਤੋਂ ਲੈ ਕੇ 18 ਆਇਤਾਂ ਦੇ ਵਚਨਾਂ ਵਿੱਚ he tells us that prayer releases the power of God. ਉਹ ਸਾਨੂੰ ਦੱਸਦਾ ਹੈ ਕਿ ਪ੍ਰਾਰਥਨਾ ਪਰਮੇਸ਼ਵਰ ਦੀ ਸਮਰੱਥਾ ਨੂੰ ਸਾਡੇ ਲਈ ਖੋਲ ਦਿੰਦੀ ਹੈ। Fourth, ਚੌਥੀ ਗੱਲ, verses 19 and 20, ਇਹ ਹੈ 19 ਅਤੇ 20 ਆਇਤਾਂ ਦੇ ਵਚਨਾਂ ਵਿੱਚ we must pray for faithfulness. ਜ਼ਰੂਰੀ ਹੈ ਕਿ ਅਸੀਂ ਵਫਾਦਾਰੀ ਜਾਂ ਵਿਸ਼ਵਾਸਯੋਗਤਾ ਦੇ ਲਈ ਪ੍ਰਾਰਥਨਾ ਕਰੀਏ। Let's look at the first one. ਆਓ ਅਸੀਂ ਸਭ ਤੋਂ ਪਹਿਲੀ ਗੱਲ ਬਾਰੇ ਗੌਰ ਕਰਦੇ ਹਾਂ। Verse 13 of chapter 5. 5 ਅਧਿਆਏ ਉਸ ਦੀ 13 ਆਇਤ ਦੇ ਵਚਨਾਂ ਵਿੱਚ He said the following. ਉਸਨੇ ਇਸ ਤਰ੍ਹਾਂ ਆਖਿਆ ਸੀ ਕਿ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੇ, ਕਿ ਕੋਈ ਆਨੰਦ ਹੈ ਤਾਂ ਭਜਨ ਗਾਵੇ। Very often, it is only during tough times that some people pray. ਅਕਸਰ ਸਿਰਫ ਕਠਿਨ ਸਮਿਆਂ ਦੇ ਦੌਰਾਨ ਹੀ ਲੋਕ ਪ੍ਰਾਰਥਨਾ ਕਰਦੇ ਹਨ। Very often, it is only when we come to the end of ourselves that we sink to our knees. ਅਕਸਰ ਇਹ ਉਦੋਂ ਹੀ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਆਪ ਦੇ ਅੰਤ ਤੱਕ ਪਹੁੰਚ ਜਾਂਦੇ ਹਾਂ, ਤਦ ਅਸੀਂ ਆਪਣੇ ਗੋਡਿਆਂ ਪਰਨੇ ਹੁੰਦੇ ਹਾਂ। James is saying that's okay to pray during tough times. ਯਾਕੂਬ ਆਖਦਾ ਹੈ ਕਿ ਕਠਿਨ ਸਮਿਆਂ ਦੇ ਦੌਰਾਨ ਪ੍ਰਾਰਥਨਾ ਕਰਨਾ ਠੀਕ ਹੈ। In fact, that's exactly what you should do. ਅਸਲ ਵਿੱਚ ਇਹੋ ਹੀ ਉਹ ਸੱਚਮੁੱਚ ਹੋਣਾ ਚਾਹੀਦਾ ਹੈ। The one thing you must not do is withdraw fellowship from the Father when you are going through a difficult spot in life. ਇੱਕ ਚੀਜ਼ ਜੋ ਆਪ ਨੂੰ ਨਹੀਂ ਕਰਨੀ ਚਾਹੀਦੀ ਉਹ ਇਹ ਹੈ ਕਿ ਜਦੋਂ ਆਪ ਆਪਣੇ ਜੀਵਨ ਵਿੱਚ ਕਠਿਨ ਸਮਿਆਂ ਦੇ ਵਿੱਚੋਂ ਗੁਜ਼ਰ ਜਾਓ, ਤਦ ਆਪ ਨੂੰ ਪਿਤਾ ਦੇ ਨਾਲੋਂ ਆਪਣੀ ਸੰਗਤ ਨੂੰ ਹਟਾ ਨਹੀਂ ਲੈਣਾ ਚਾਹੀਦਾ। Tell your Father to help you through the tough times in life. ਪਰਮੇਸ਼ਰ ਪਿਤਾ ਨੂੰ ਆਪ ਦੇ ਜੀਵਨ ਵਿਚਲੇ ਕਠਿਨ ਸਮਿਆਂ ਦੇ ਵਿੱਚ ਹੀ ਗੁਜ਼ਰਨ ਵਿੱਚ ਆਪ ਦੀ ਮਦਦ ਕਰਨ ਦੇ ਲਈ ਆਖੋ। I have known people who would do the opposite. ਮੈਂ ਉਹਨਾਂ ਲੋਕਾਂ ਨੂੰ ਜਾਣਦਾ ਹਾਂ ਜੋ ਇਸ ਦੇ ਉਲਟ ਹੀ ਕਰਨਗੇ। I have known people that when they face a crisis or if they suffer because their prayers were not answered, the distance between them and the Lord widens. ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ ਹਾਂ ਜਦੋਂ ਉਹ ਕਿਸੇ ਦੁਬਿਧਾ ਦੇ ਵਿੱਚੋਂ ਗੁਜ਼ਰਦੇ ਹਨ ਜਾਂ ਫਿਰ ਜੇ ਇਸ ਕਰਕੇ ਕਸ਼ਟ ਵਿੱਚ ਹਨ ਕਿਉਂਕਿ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਉੱਤਰ ਨਹੀਂ ਦਿੱਤਾ ਗਿਆ, ਤਦ ਉਹਨਾਂ ਦੇ ਵਿੱਚ ਅਤੇ ਪ੍ਰਭੂ ਦੇ ਵਿਚਲਾ ਫਾਸਲਾ ਬਹੁਤ ਚੌੜਾ ਹੋ ਜਾਂਦਾ ਹੈ। They do not pray fervently. ਤਦ ਉਹ ਜੋਸ਼ ਨਾਲ ਪ੍ਰਾਰਥਨਾ ਨਹੀਂ ਕਰਦੇ। They can hardly bring themselves to talk to God. ਉਹ ਤਾਂ ਬੜੀ ਮੁਸ਼ਕਲ ਦੇ ਨਾਲ ਪਰਮੇਸ਼ਵਰ ਦੇ ਕੋਲ ਗੱਲਾਂ ਕਰਨ ਦੇ ਲਈ ਆਪਣੇ ਆਪ ਨੂੰ ਲਿਆਉਂਦੇ ਹਨ। As if they have convinced themselves that they can avoid God. ਜਿਵੇਂ ਕਿ ਉਹਨਾਂ ਨੇ ਆਪਣੇ ਆਪ ਨੂੰ ਭਰੋਸਾ ਦਵਾ ਛੱਡਿਆ ਹੋਵੇ ਕਿ ਉਹ ਪਰਮੇਸ਼ਵਰ ਤੋਂ ਪਰੇ ਹੋ ਸਕਦੇ ਹਨ। Why do some Christians do this? ਕੁਝ ਮਸੀਹੀ ਲੋਕ ਇਸ ਤਰ੍ਹਾਂ ਕਿਉਂ ਕਰਦੇ ਹਨ? Two possibilities. ਇਸ ਦੀਆਂ 2 ਸੰਭਾਵਨਾਵਾਂ ਹਨ। First, ਸਭ ਤੋਂ ਪਹਿਲੀ, many people have the wrong concept of suffering. ਕੁਝ ਲੋਕਾਂ ਦਾ ਨਜ਼ਰੀਆ ਦੁੱਖ ਦੇ ਬਾਰੇ ਬਹੁਤ ਗਲਤ ਹੈ। They believe that they are experiencing tough times because God is angry with them. ਉਹ ਵਿਸ਼ਵਾਸ ਕਰਦੇ ਹਨ ਕਿ ਉਹ ਇਸ ਕਰਕੇ ਕਠਿਨ ਸਮਿਆਂ ਦਾ ਅਨੁਭਵ ਕਰ ਰਹੇ ਹਨ ਕਿਉਂਕਿ ਪਰਮੇਸ਼ਵਰ ਉਹਨਾਂ ਦੇ ਨਾਲ ਨਾਰਾਜ਼ ਹੈ। Just as children try to avoid their parents when they know that they are disobedient, ਠੀਕ ਜਿਸ ਤਰ੍ਹਾਂ ਬੱਚੇ ਉਦੋਂ ਆਪਣੇ ਮਾਪਿਆਂ ਤੋਂ ਪਰੇ ਰਹਿੰਦੇ ਦੀ ਕੋਸ਼ਿਸ਼ ਕਰਦੇ ਹਨ ਜਦੋਂ ਉਹ ਜਾਣਦੇ ਹੁੰਦੇ ਹਨ ਕਿ ਉਹ ਅਣਆਗਿਆਕਾਰ ਹਨ, so do some believers try to run away from God because they think they made him angry.
ਇਸੇ ਤਰ੍ਹਾਂ ਕੁਝ ਵਿਸ਼ਵਾਸੀ ਵੀ ਪਰਮੇਸ਼ਵਰ ਤੋਂ ਪਰੇ ਰਹਿਣ ਦੀ ਕੋਸ਼ਿਸ਼ ਕਰਦੇ ਹਨ ਕਿਉਂਕਿ ਉਹ ਸੋਚਦੇ ਹਨ ਕਿ ਉਹਨਾਂ ਨੇ ਪਰਮੇਸ਼ਵਰ ਨੂੰ ਨਾਰਾਜ਼ ਕਰ ਦਿੱਤਾ ਹੈ। When they need him the most, they stay away from him. ਜਦੋਂ ਉਹਨਾਂ ਨੂੰ ਉਸ ਦੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ ਤਦ ਉਹ ਉਸ ਤੋਂ ਦੂਰ ਹੋਣ ਲੱਗਦੇ ਹਨ। The second possibility is this. ਦੂਸਰੀ ਗੱਲ ਜੋ ਸੰਭਵ ਹੈ ਉਹ ਇਹ ਹੈ, Many people refuse to pray in difficult circumstances because they are angry at God. ਕੁਝ ਲੋਕ ਜ਼ਿਆਦਾਤਰ ਮੁਸ਼ਕਲ ਸਮਿਆਂ ਦੇ ਵਿੱਚ ਪ੍ਰਾਰਥਨਾ ਕਰਨ ਤੋਂ ਇਨਕਾਰ ਕਰਦੇ ਹਨ ਕਿਉਂਕਿ ਉਹ ਪਰਮੇਸ਼ਵਰ ਨਾਲ ਨਾਰਾਜ਼ ਹੁੰਦੇ ਹਨ। They blame him for loss of a loved one. ਉਹ ਕਿਸੇ ਪਿਆਰੇ ਦੇ ਨੁਕਸਾਨ ਹੋਣ ਕਰਕੇ ਉਸ ਨੂੰ ਦੋਸ਼ ਦਿੰਦੇ ਹਨ। They blame him for their financial problems. ਉਹਨਾਂ ਦੀਆਂ ਆਰਥਿਕ ਸਮੱਸਿਆਵਾਂ ਦੇ ਕਰਕੇ ਉਹ ਉਸੇ ਉੱਤੇ ਦੋਸ਼ ਲਾਉਂਦੇ ਹਨ। They blame him for failure at school. ਉਹ ਸਕੂਲ ਦੇ ਵਿੱਚ ਅਸਫਲ ਹੋਣ ਦਾ ਦੋਸ਼ ਵੀ ਪਰਮੇਸ਼ਵਰ ਨੂੰ ਹੀ ਦਿੰਦੇ ਹਨ And they want nothing to do with God. ਅਤੇ ਉਹ ਪਰਮੇਸ਼ਵਰ ਦੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਚਾਹੁੰਦੇ। Why? ਅਜਿਹਾ ਕਿਉਂ? Because they blame him for ruining their lives and all what good excuse to not communicate with God. ਕਿਉਂਕਿ ਉਹ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਤਬਾਹ ਕਰਨ ਲਈ ਪਰਮੇਸ਼ਵਰ ਉੱਤੇ ਦੋਸ਼ ਲਾਉਂਦੇ ਹਨ ਅਤੇ ਵੇਖੋ ਇਹ ਪਰਮੇਸ਼ਵਰ ਨਾਲ ਸੰਪਰਕ ਨਾ ਰੱਖਣ ਦਾ ਇੱਕ ਕਿੰਨਾ ਅੱਛਾ ਬਹਾਨਾ ਹੈ। And that's what the devil loves the most. ਅਤੇ ਇਹੋ ਹੀ ਉਹ ਚੀਜ਼ ਹੈ ਜੋ ਸ਼ੈਤਾਨ ਨੂੰ ਬਹੁਤ ਅੱਛੀ ਲੱਗਦੀ ਹੈ। Because once he gets you to convince yourself that God does not love you, he has got you in his hands. ਕਿਉਂਕਿ ਇੱਕ ਵਾਰ ਜਦੋਂ ਉਹ ਆਪ ਨੂੰ ਭਰੋਸਾ ਦਵਾ ਦਿੰਦਾ ਹੈ ਕਿ ਪਰਮੇਸ਼ਵਰ ਆਪ ਨੂੰ ਪਿਆਰ ਨਹੀਂ ਕਰਦਾ ਤਦ ਉਸ ਨੇ ਆਪ ਨੂੰ ਆਪਣੇ ਹੱਥਾਂ ਵਿੱਚ ਕਰ ਲਿਆ ਹੈ। But mature Christians do not let anything come between them and their Lord. ਪਰ ਪਰਿਪੱਕ ਮਸੀਹੀ ਆਪਣੇ ਆਪ ਅਤੇ ਉਹਨਾਂ ਦੇ ਪਰਮੇਸ਼ਵਰ ਦੇ ਵਿਚਕਾਰ ਕਦੇ ਵੀ ਨਹੀਂ ਅਜਿਹਾ ਕੁਝ ਆਉਣ ਦਿੰਦੇ। Growing Christians do not let their communion with God be affected by the circumstances of life. ਜੋ ਆਤਮਿਕ ਉੱਨਤੀ ਪਾ ਰਹੇ ਮਸੀਹੀ ਹਨ ਉਹ ਉਹਨਾਂ ਦੀ ਜ਼ਿੰਦਗੀ ਦੇ ਹਾਲਾਤਾਂ ਦੇ ਦੁਆਰਾ ਪਰਮੇਸ਼ਵਰ ਦੇ ਨਾਲ ਉਹਨਾਂ ਦੀ ਸੰਗਤੀ ਨੂੰ ਪ੍ਰਭਾਵਿਤ ਨਹੀਂ ਹੋਣ ਦਿੰਦੇ। In Acts 16, Paul and Silas get beaten up in Philippi. ਰਸੂਲਾਂ ਦੀ ਪੁਸਤਕ ਦੇ 16 ਅਧਿਆਇ ਵਿੱਚ ਅਸੀਂ ਵੇਖਦੇ ਹਾਂ ਕਿ ਪੌਲੁਸ ਅਤੇ ਸੀਲਾਸ ਨੂੰ ਫਿਲਿੱਪੀ ਵਿੱਚ ਕੁੱਟਿਆ ਗਿਆ ਸੀ। Does the Bible say that they were moaning and moping and complaining and they were angry with God? ਪਰ ਕੀ ਬਾਈਬਲ ਵਿੱਚ ਇੱਥੇ ਇਸ ਤਰ੍ਹਾਂ ਲਿਖਿਆ ਗਿਆ ਹੈ ਕਿ ਉਹ ਉਦੋਂ ਕਰਾਉਂਦੇ ਅਤੇ ਮੂੰਹ ਬਣਾਉਂਦੇ ਹੋਏ ਸ਼ਿਕਾਇਤਾਂ ਕਰ ਰਹੇ ਸਨ ਅਤੇ ਉਹ ਪਰਮੇਸ਼ਵਰ ਨਾਲ ਨਾਰਾਜ਼ ਸਨ? Does the Bible say that they were saying to God, Lord, why are we preaching the gospel and why we ended up in prison? ਕੀ ਬਾਈਬਲ ਵਿੱਚ ਇਸ ਤਰ੍ਹਾਂ ਦੱਸਿਆ ਗਿਆ ਹੈ ਕਿ ਉਹ ਪਰਮੇਸ਼ਵਰ ਨੂੰ ਆਖ ਰਹੇ ਸਨ, ਹੇ ਪ੍ਰਭੂ ਇਸ ਤਰ੍ਹਾਂ ਕਿਉਂ? ਅਸੀਂ ਤਾਂ ਖੁਸ਼ਖਬਰੀ ਦਾ ਪ੍ਰਚਾਰ ਕਰ ਰਹੇ ਹਾਂ ਅਤੇ ਸਾਨੂੰ ਇਸ ਵੇਲੇ ਉਸ ਜੇਲ੍ਹ ਦੀ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ ਹੈ। Is that what the Bible said? ਕੀ ਬਾਈਬਲ ਵਿੱਚ ਇਸੇ ਤਰ੍ਹਾਂ ਲਿਖਿਆ ਗਿਆ ਹੈ? No. ਨਹੀਂ। In fact, their attitude should be that of every spiritually mature Christian. ਅਸਲ ਵਿੱਚ ਉਹਨਾਂ ਦਾ ਵਰਤਾਓ ਤਾਂ ਹਰੇਕ ਆਤਮਿਕ ਤੌਰ ਤੇ ਉન્નਤੀ ਪਾ ਰਹੇ ਮਸੀਹੀ ਵਾਲਾ ਹੋਣਾ ਚਾਹੀਦਾ ਹੈ। Their attitude was that it doesn't matter what the world does to us. ਉਹਨਾਂ ਦਾ ਨਜ਼ਰੀਆ ਇਹ ਸੀ ਕਿ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਜਗਤ ਉਹਨਾਂ ਦੇ ਨਾਲ ਕੁਝ ਵੀ ਕਰੇ। Our joy and communion with the Lord will not be affected. ਪ੍ਰਭੂ ਦੇ ਨਾਲ ਸਾਡੀ ਸਹਿਭਾਗਤਾ ਅਤੇ ਸਾਡੇ ਆਨੰਦ ਦੇ ਉੱਤੇ ਕੋਈ ਅਸਰ ਨਹੀਂ ਪਵੇਗਾ। Far from complaining and moping and moaning, they were singing songs of joy. ਸ਼ਿਕਾਇਤਾਂ ਕਰਨ, ਮੂੰਹ ਬਣਾਉਣ ਅਤੇ ਕਰਾਉਂਦੇ ਹੋਣ ਦੀ ਬਜਾਏ ਉਹ ਤਾਂ ਪ੍ਰਭੂ ਦੇ ਵਿੱਚ ਆਨੰਦ ਦੇ ਭਜਨਾਂ ਨੂੰ ਗਾ ਰਹੇ ਸਨ। They were clinging to the Lord in tough times. ਉਹ ਮੁਸ਼ਕਲ ਸਮਿਆਂ ਦੇ ਵਿੱਚ ਪ੍ਰਭੂ ਦੇ ਨਾਲ ਜੁੜੇ ਹੋਏ ਸਨ। And clinging to the Lord in tough times give you 3 advantages. ਕਠਿਨ ਸਮਿਆਂ ਦੇ ਵਿੱਚ ਪ੍ਰਭੂ ਦੇ ਨਾਲ ਲਿਪਟੇ ਰਹਿਣਾ ਆਪ ਨੂੰ 3 ਤਰ੍ਹਾਂ ਦੇ ਨਾਲ ਲਾਭਦਾਇਕ ਬਣਾਉਂਦਾ ਹੈ। First, it will prevent loneliness. ਸਭ ਤੋਂ ਪਹਿਲਾਂ ਇਹ ਆਪ ਕੋਲੋਂ ਇਕੱਲੇਪਨ ਨੂੰ ਦੂਰ ਕਰੇਗਾ। Secondly, it will remind you that God is in control. ਦੂਸਰੀ ਗੱਲ ਇਹ ਆਪ ਨੂੰ ਯਾਦ ਕਰਵਾਏਗਾ ਕਿ ਪਰਮੇਸ਼ਵਰ ਦਾ ਸਭ ਕਾਸੇ ਦੇ ਉੱਤੇ ਨਿਯੰਤਰਣ ਹੈ। Thirdly, it will help you to see things from God's perspective. ਤੀਸਰੀ ਗੱਲ ਇਹ ਆਪ ਨੂੰ ਪਰਮੇਸ਼ਵਰ ਦੇ ਨਜ਼ਰੀਏ ਤੋਂ ਹਰ ਗੱਲ ਨੂੰ ਸਮਝਣ ਦੇ ਵਿੱਚ ਮਦਦ ਕਰੇਗਾ। Let me tell you a true story. ਮੈਂ ਆਪ ਨੂੰ ਇੱਕ ਸੱਚੀ ਕਹਾਣੀ ਸੁਣਾਉਂਦਾ ਹਾਂ।
In 1924, there were two British mountain climbers by the name of Mallory and Irvin. 1924 ਵਿੱਚ ਦੋ ਬਰਤਾਨਵੀ ਪਹਾੜੀਆਂ ਉੱਤੇ ਚੜ੍ਹਨ ਵਾਲੇ ਮਨੁੱਖ ਸਨ ਜਿਨ੍ਹਾਂ ਦਾ ਨਾਮ ਮੈਲਰੀ ਅਤੇ ਐਰਵਿਨ ਸੀ। They were members of an expedition that set out to conquer Mount Everest. ਉਹ ਦੋਵੇਂ ਉਸ ਮੁਹਿੰਮ ਦੇ ਮੈਂਬਰ ਸਨ ਜੋ ਕਿ ਮਾਊਂਟ ਐਵਰੈਸਟ ਉੱਤੇ ਚੜ੍ਹਨ ਦੇ ਲਈ ਗਏ ਸਨ। Both were lost, and after the failure of the expedition, the party returned home to England. ਉਹ ਦੋਵੇਂ ਉਸ ਮੁਹਿੰਮ ਦੇ ਦੌਰਾਨ ਮਰ ਗਏ ਸਨ ਅਤੇ ਉਸ ਮੁਹਿੰਮ ਦੇ ਅਸਫਲ ਹੋਣ ਤੋਂ ਬਾਅਦ ਉਹ ਜੋ ਟੋਲੀ ਸੀ ਉਹ ਵਾਪਸ ਇੰਗਲੈਂਡ ਨੂੰ ਘਰ ਪਰਤੀ। Addressing a meeting in London, one of the survivors described the ill-fated venture. ਉਸ ਸਭਾ ਦੇ ਵਿੱਚ ਜੋ ਕਿ ਲੰਡਨ ਦੇ ਵਿੱਚ ਜਦੋਂ ਉਹ ਸੰਬੋਧਿਤ ਕਰ ਰਹੇ ਸਨ ਤਦ ਉਹਨਾਂ ਵਿੱਚੋਂ ਇੱਕ ਬਚੇ ਹੋਏ ਵਿਅਕਤੀ ਨੇ ਇਸ ਬਦਕਿਸਮਤ ਸਾਹਸੀ ਕੰਮ ਦਾ ਵਰਣਨ ਇਸ ਤਰ੍ਹਾਂ ਕੀਤਾ ਸੀ। Then he turned to a huge photograph of Mount Everest mounted on the wall behind him and said the following. ਫਿਰ ਉਹ ਆਪਣੇ ਪਿੱਛੇ ਇੱਕ ਉਸ ਐਵਰੈਸਟ ਨਾਂ ਦੀ ਚੋਟੀ ਦੇ ਵੱਡੇ ਤਸਵੀਰ ਨੂੰ ਲਟਕਾਇਆ। ਉਸ ਵੱਲ ਵੇਖਦਿਆਂ ਹੋਇਆਂ ਉਸਨੇ ਇਸ ਤਰ੍ਹਾਂ ਆਖਿਆ ਸੀ, Everest, ਹੇ ਐਵਰੈਸਟ ਪਹਾੜ, we tried to conquer you once, ਅਸੀਂ ਇੱਕ ਵਾਰ ਆਪ ਉੱਤੇ ਜਿੱਤ ਪਾਉਣ ਦੀ ਕੋਸ਼ਿਸ਼ ਕੀਤੀ ਸੀ but you overpowered us. ਪਰ ਤੂੰ ਸਾਨੂੰ ਆਪਣੇ ਬਸ ਵਿੱਚ ਕਰ ਲਿਆ। We tried to conquer you a second time, ਅਸੀਂ ਦੂਸਰੀ ਵਾਰ ਆਪ ਨੂੰ ਫਤਿਹ ਪਾਉਣ ਦੀ ਕੋਸ਼ਿਸ਼ ਕੀਤੀ ਸੀ but again you were too much for us. ਪਰ ਦੁਬਾਰਾ ਫਿਰ ਤੂੰ ਸਾਡੇ ਲਈ ਬਹੁਤ ਵੱਧ ਕੇ ਸੀ। But Everest, I want you to know that we are going to conquer you, for you cannot grow any bigger and we can. ਪਰ ਹੇ ਐਵਰੈਸਟ ਪਹਾੜ, ਮੈਂ ਚਾਹੁੰਦਾ ਹਾਂ ਕਿ ਤੂੰ ਜਾਣ ਰੱਖ ਕਿ ਅਸੀਂ ਤੈਨੂੰ ਜਿੱਤਣ ਜਾ ਰਹੇ ਹਾਂ ਕਿਉਂਕਿ ਜਿੰਨੀ ਵੱਡੀ ਤੂੰ ਹੈ ਇਸ ਨਾਲੋਂ ਹੋਰ ਵੱਡੀ ਤੂੰ ਨਹੀਂ ਹੋ ਸਕਦੀ ਪਰ ਅਸੀਂ ਵੱਧ ਸਕਦੇ ਹਾਂ। Now, my friend, your afflictions can never grow bigger. ਮੇਰੇ ਦੋਸਤੋ, ਆਪ ਦੇ ਕਸ਼ਟ ਹੋਰ ਜ਼ਿਆਦਾ ਵੱਡੇ ਕਦੇ ਨਹੀਂ ਹੋ ਸਕਦੇ। Certainly they can never grow bigger than God allows them. ਸੱਚਮੁੱਚ ਜਿੰਨਾ ਵਧਣ ਦੀ ਇਜਾਜ਼ਤ ਪਰਮੇਸ਼ਵਰ ਉਹਨਾਂ ਨੂੰ ਨਹੀਂ ਦਿੰਦਾ ਉਹ ਉਸ ਤੋਂ ਵੱਧ ਵੱਡੇ ਨਹੀਂ ਹੋ ਸਕਦੇ। But by the grace of God, we can grow bigger. ਪਰ ਪਰਮੇਸ਼ਵਰ ਦੀ ਕਿਰਪਾ ਦੇ ਦੁਆਰਾ ਅਸੀਂ ਵੱਡੇ ਹੋ ਸਕਦੇ ਹਾਂ। By the power of prayer, we can grow bigger than our afflictions. ਪ੍ਰਾਰਥਨਾ ਦੀ ਸਮਰੱਥਾ ਦੇ ਦੁਆਰਾ ਅਸੀਂ ਆਪਣੇ ਕਸ਼ਟਾਂ ਤੋਂ ਜ਼ਿਆਦਾ ਵੱਡੇ ਹੋ ਸਕਦੇ ਹਾਂ। Isaiah tells us that those who hope in the Lord will renew strength. ਅਸ਼ਾਇਆ ਨਬੀ ਸਾਨੂੰ ਦੱਸਦਾ ਹੈ ਕਿ ਉਹ ਜਿਨ੍ਹਾਂ ਦੀ ਆਸ ਯਹੋਵਾ ਉੱਤੇ ਹੈ ਉਹ ਨਵੇਂ ਸਿਰਿਓਂ ਬਲ ਪਾਉਣਗੇ। You can speak to your Everest, whatever your Everest may be. ਆਪ ਦਾ ਉਹ ਐਵਰੈਸਟ ਪਹਾੜ ਕੁਝ ਵੀ ਕਿਉਂ ਨਾ ਹੋਵੇ ਆਪ ਉਸ ਨੂੰ ਦੱਸ ਸਕਦੇ ਹੋ। You can tell whatever problem you are facing right now that it cannot grow bigger, but you can. ਆਪ ਕਿਸੇ ਵੀ ਸਮੱਸਿਆ ਦਾ ਸਾਹਮਣਾ ਠੀਕ ਇਸ ਸਮੇਂ ਕਿਉਂ ਨਾ ਕਰ ਰਹੇ ਹੋਵੋ ਪਰ ਆਪ ਉਸ ਨੂੰ ਆਖ ਸਕਦੇ ਹੋ ਕਿ ਇਹ ਇਸ ਨਾਲੋਂ ਵੱਡਾ ਨਹੀਂ ਹੋ ਸਕਦਾ। And you can do so as you lay hold of God's power. ਅਤੇ ਆਪ ਇਸ ਤਰ੍ਹਾਂ ਪਰਮੇਸ਼ਵਰ ਦੀ ਸਮਰੱਥਾ ਨੂੰ ਆਪਣੇ ਹੱਥ ਵਿੱਚ ਰੱਖਦਿਆਂ ਹੋਇਆਂ ਕਰ ਸਕਦੇ ਹੋ। Have we trials and temptations? ਕੀ ਸਾਡੇ ਅੱਗੇ ਪ੍ਰੀਖਿਆਵਾਂ ਅਤੇ ਪਰਤਾਵੇ ਹਨ? Is there trouble anywhere? ਕੀ ਕਿਸੇ ਪਾਸੇ ਕੋਈ ਮੁਸੀਬਤ ਹੈ? We should never be discouraged. ਸਾਨੂੰ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। Take it to the Lord in prayer. ਇਸ ਨੂੰ ਕਦੇ ਵੀ ਸਾਨੂੰ ਪ੍ਰਾਰਥਨਾ ਵਿੱਚ ਪ੍ਰਭੂ ਦੇ ਕੋਲ ਲਿਜਾਣੋਂ ਨਹੀਂ ਪਿੱਛੇ ਹਟਣਾ ਚਾਹੀਦਾ। Can we find a friend so faithful, ਕੀ ਅਸੀਂ ਇੰਨਾ ਵਫਾਦਾਰ ਦੋਸਤ ਲੱਭ ਸਕਦੇ ਹਾਂ who will all our sorrows share? ਜੋ ਸਾਡੇ ਸਾਰੇ ਸੋਗਾਂ ਵਿੱਚ ਸਾਡੇ ਨਾਲ ਸ਼ਰੀਕ ਹੋਵੇਗਾ? Jesus knows our every weakness. ਯੇਸੂ ਜੀ ਸਾਡੀਆਂ ਸਾਰੀਆਂ ਕਮਜ਼ੋਰੀਆਂ ਨੂੰ ਜਾਣਦੇ ਹਨ। Take it to the Lord in prayer. ਪ੍ਰਾਰਥਨਾ ਵਿੱਚ ਹੋ ਕੇ ਇਹਨਾਂ ਨੂੰ ਪ੍ਰਭੂ ਦੇ ਕੋਲ ਲੈ ਜਾਓ। Then James said, if you are going through good times and God blessed you, ਅੱਗੇ ਯਾਕੂਬ ਸਾਨੂੰ ਦੱਸਦਾ ਹੈ ਕਿ ਜੇਕਰ ਆਪ ਭਲੇ ਸਮਿਆਂ ਦੇ ਵਿੱਚੋਂ ਗੁਜ਼ਰ ਰਹੇ ਹੋ ਅਤੇ ਪਰਮੇਸ਼ਵਰ ਨੇ ਆਪ ਨੂੰ ਬਰਕਤ ਦਿੱਤੀ ਹੈ, if you are experiencing joy, ਜੇਕਰ ਆਪ ਆਨੰਦ ਦਾ ਅਨੁਭਵ ਕਰ ਰਹੇ ਹੋ, then fill your mouth with the songs of praise and thanksgiving. ਤਦ ਆਪਣੇ ਮੂੰਹਾਂ ਨੂੰ
ਧੰਨਵਾਦੀ ਅਤੇ ਵਡਿਆਈ ਦੇ ਗੀਤਾਂ ਦੇ ਨਾਲ ਭਰ ਰਹੋ। Make melody to God. ਆਪਣੇ ਦਿਲੋਂ ਪ੍ਰਭੂ ਦੇ ਲਈ ਗਾਓ। Don't feel guilty about being on top of the mountains. ਪਹਾੜੀਆਂ ਦੇ ਸਿਖਰ ਉੱਤੇ ਹੋਣ ਦੇ ਲਈ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਨਾ ਕਰੋ। Don't let your communication with God suffer because you think you don't need Him right now. ਪਰਮੇਸ਼ਵਰ ਦੇ ਨਾਲ ਆਪਣੀ ਸੰਗਤ ਨੂੰ ਕਮਜ਼ੋਰ ਨਾ ਹੋਣ ਦਿਓ, ਕਿਉਂਕਿ ਆਪ ਇਸ ਤਰ੍ਹਾਂ ਸੋਚਦੇ ਹੋ ਕਿ ਆਪ ਨੂੰ ਠੀਕ ਇਸ ਸਮੇਂ ਉਸ ਦੀ ਜ਼ਰੂਰਤ ਨਹੀਂ ਹੈ। So pray in and out of tough times. ਇਸ ਕਰਕੇ ਕਠਨ ਸਮਿਆਂ ਦੇ ਵਿੱਚ ਅਤੇ ਉਹਨਾਂ ਤੋਂ ਬਾਹਰ ਵੀ ਪ੍ਰਾਰਥਨਾ ਕਰੋ। Secondly, ਦੂਸਰੀ ਗੱਲ, pray for others. ਦੂਸਰਿਆਂ ਦੇ ਲਈ ਪ੍ਰਾਰਥਨਾ ਕਰੋ। Verses 14 and 15. 14 ਅਤੇ 15 ਆਇਤਾਂ ਦੇ ਵਿੱਚ Prayer has a specific purpose. ਪ੍ਰਾਰਥਨਾ ਦਾ ਇੱਕ ਖਾਸ ਉਦੇਸ਼ ਹੈ। One of these purposes is to deal with diseases. ਇਹਨਾਂ ਉਦੇਸ਼ਾਂ ਵਿੱਚੋਂ ਇੱਕ ਹੈ ਸਾਡੀਆਂ ਬਿਮਾਰੀਆਂ ਦੇ ਨਾਲ ਨਿਪਟਣਾ। Verse 14. 14 ਆਇਤ। The sick person here presumably is too sick to attend church. ਇੱਥੇ ਇਸ ਤਰ੍ਹਾਂ ਜਾਪਦਾ ਹੈ ਕਿ ਇਹ ਜੋ ਬਿਮਾਰ ਵਿਅਕਤੀ ਹੈ ਉਹ ਇੰਨਾ ਬਿਮਾਰ ਹੈ ਕਿ ਉਹ ਕਲੀਸਿਆ ਵਿੱਚ ਨਹੀਂ ਆ ਸਕਦਾ। So he must call the elders to anoint him with oil and pray over him. ਇਸ ਕਰਕੇ ਜ਼ਰੂਰੀ ਹੈ ਕਿ ਉਹ ਕਲੀਸਿਆ ਦੇ ਬਜ਼ੁਰਗਾਂ ਨੂੰ ਉਸ ਦੇ ਉੱਤੇ ਤੇਲ ਝੱਸਣ ਦੇ ਲਈ ਬੁਲਾਵੇ ਤਾਂ ਕਿ ਉਹ ਉਸ ਦੇ ਉੱਤੇ ਪ੍ਰਾਰਥਨਾ ਕਰਨ। In James' day, the oil was used as a medicine and was used by doctors. ਯਾਕੂਬ ਦੇ ਜ਼ਮਾਨੇ ਵਿੱਚ ਜੋ ਤੇਲ ਸੀ ਉਹ ਇੱਕ ਦਵਾਈ ਵਜੋਂ ਵੈਦਾਂ ਦੇ ਦੁਆਰਾ ਇਸਤੇਮਾਲ ਕੀਤਾ ਜਾਂਦਾ ਸੀ। Because God heals through doctors and medicine. ਕਿਉਂਕਿ ਪਰਮੇਸ਼ਵਰ ਡਾਕਟਰਾਂ ਅਤੇ ਦਵਾਈ ਦੇ ਦੁਆਰਾ ਸਾਨੂੰ ਨਿਰੋਏ ਕਰਦਾ ਹੈ। Oil also is a symbol of the Holy Spirit. ਜੋ ਤੇਲ ਹੈ ਉਹ ਪਵਿੱਤਰ ਆਤਮਾ ਦਾ ਚਿੰਨ੍ਹ ਵੀ ਹੈ। And that is why the elders' use of oil signifies their acknowledgement of the operation of the Holy Spirit in healing. ਇਸ ਤਰ੍ਹਾਂ ਜੋ ਬਜ਼ੁਰਗ ਹਨ ਉਹਨਾਂ ਦੇ ਦੁਆਰਾ ਤੇਲ ਦਾ ਇਸਤੇਮਾਲ ਕੀਤਾ ਜਾਣਾ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਉਹ ਨਰੋਏ ਕਰਨ ਵਿੱਚ ਪਵਿੱਤਰ ਆਤਮਾ ਦੇ ਕਾਰਜ ਨੂੰ ਮੰਨਦੇ ਹਨ। The church leaders are to offer up their prayers of faith. ਕਲੀਸਿਆ ਦੇ ਆਗੂਆਂ ਨੂੰ ਪ੍ਰਾਰਥਨਾ ਜੋ ਨੇਚਾ ਵਜੋਂ ਹੈ ਉਹ ਕਰਨੀਆਂ ਚਾਹੀਦੀਆਂ ਹਨ। Verse 15. 15 ਆਇਤ। It is the faith of the elders here, not the faith of the sick person that James is talking about. ਇੱਥੇ ਜਿਸ ਨੇਚਾ ਦਾ ਜ਼ਿਕਰ ਕੀਤਾ ਗਿਆ ਹੈ ਉਹ ਤਾਂ ਉਹਨਾਂ ਬਜ਼ੁਰਗਾਂ ਦੀ ਨੇਚਾ ਹੈ, ਨਾ ਕਿ ਉਸ ਬਿਮਾਰ ਵਿਅਕਤੀ ਦੀ ਨੇਚਾ। I have heard people erroneously say to the sick person who is not healed that he or she does not have enough faith to be healed. ਮੈਂ ਗਲਤੀ ਨਾਲ ਬਹੁਤ ਸਾਰੇ ਲੋਕਾਂ ਨੂੰ, ਬਿਮਾਰ ਲੋਕਾਂ ਨੂੰ ਇਸ ਤਰ੍ਹਾਂ ਆਖਦੇ ਸੁਣਿਆ ਹੈ ਜੋ ਕਿ ਨਰੋਏ ਨਹੀਂ ਹੁੰਦੇ ਕਿ ਉਸ ਵਿਅਕਤੀ ਜਾਂ ਔਰਤ ਨੂੰ ਚੰਗਾਈ ਪਾਉਣ ਦੇ ਲਈ ਕਾਫੀ ਨੇਚਾ ਨਹੀਂ ਹੈ। That is wrong. ਇਹ ਤਾਂ ਗਲਤ ਹੈ। James says nothing about the faith of the afflicted. ਯਾਕੂਬ ਦੁੱਖ ਭੋਗ ਰਹੇ ਵਿਅਕਤੀ ਦੀ ਨੇਚਾ ਦੇ ਬਾਰੇ ਕੁਝ ਨਹੀਂ ਆਖ ਰਿਹਾ। James refers only to the faith of those who are praying for the ill person. ਯਾਕੂਬ ਤਾਂ ਸਿਰਫ ਉਹਨਾਂ ਲੋਕਾਂ ਦੀ ਨੇਚਾ ਦਾ ਜ਼ਿਕਰ ਕਰ ਰਿਹਾ ਹੈ ਜੋ ਉਸ ਬਿਮਾਰ ਵਿਅਕਤੀ ਦੇ ਲਈ ਪ੍ਰਾਰਥਨਾ ਕਰ ਰਹੇ ਹਨ। Now, please don't misunderstand me. ਕਿਰਪਾ ਕਰਕੇ ਮੈਨੂੰ ਗਲਤ ਨਾ ਸਮਝਣਾ। There are many times we have read that Jesus told some people after a miracle, your faith healed you. ਬਹੁਤ ਵਾਰ ਅਸੀਂ ਬਾਈਬਲ ਬਾਣੀ ਵਿੱਚ ਯੀਸ਼ੂ ਜੀ ਦੁਆਰਾ ਕਿਸੇ ਅਚੰਭੇ ਦੇ ਕੰਮ ਕਰਨ ਤੋਂ ਦੁਆਰਾ ਲੋਕਾਂ ਨੂੰ ਇਹ ਆਖਦੇ ਸੁਣਿਆ ਹੈ ਕਿ ਤੇਰੀ ਨੇਚਾ ਨੇ ਤੈਨੂੰ ਚੰਗਾ ਕੀਤਾ ਹੈ। But in this passage at least, James is talking about the elders' prayer of faith. ਪਰ ਘੱਟੋ ਘੱਟ ਇਸ ਬਾਈਬਲ ਬਾਣੀ ਦੇ ਹਿੱਸੇ ਵਿੱਚ ਇੱਥੇ ਯਾਕੂਬ ਜੋ ਬਜ਼ੁਰਗ ਹਨ ਉਹਨਾਂ ਦੀ ਨੇਚਾ ਦੀ ਪ੍ਰਾਰਥਨਾ ਦੇ ਬਾਰੇ ਗੱਲ ਕਰ ਰਿਹਾ ਹੈ। What is the prayer of faith? ਨੇਚਾ ਵਾਲੀ ਪ੍ਰਾਰਥਨਾ ਕਿਹੜੀ ਹੈ? It is the elders' believing prayer that the sovereign God heals. ਇਹ ਤਾਂ ਬਜ਼ੁਰਗਾਂ ਦੀ ਇਹ ਵਿਸ਼ਵਾਸ ਦੀ ਪ੍ਰਾਰਥਨਾ ਹੈ ਕਿ ਸਰਵਉੱਚ ਪਰਮੇਸ਼ਵਰ ਸਾਨੂੰ ਨਿਰੋਏ ਕਰਦਾ ਹੈ। The elders should be fully convinced that it is God's prerogative to heal, not theirs. ਜੋ ਬਜ਼ੁਰਗ ਹਨ ਉਹਨਾਂ ਨੂੰ ਪੂਰੀ ਤਰ੍ਹਾਂ ਇਹ ਭਰੋਸਾ ਰੱਖਣਾ ਚਾਹੀਦਾ ਹੈ ਕਿ ਜੋ ਨਿਰੋਏ ਕਰਨਾ ਹੈ ਇਹ ਤਾਂ ਪਰਮੇਸ਼ਵਰ ਦਾ ਹੀ ਵਿਸ਼ੇਸ਼ ਅਧਿਕਾਰ ਹੈ, ਨਾ ਕਿ ਉਹਨਾਂ ਦਾ। Look at the last part of verse 15.
15 ਆਇਤ ਦੇ ਆਖਰੀ ਹਿੱਸੇ ਬਾਰੇ ਗੌਰ ਕਰੋ। It says, if the sick person has committed sin, they shall be forgiven him. ਇੱਥੇ ਆਖਿਆ ਗਿਆ ਹੈ ਕਿ ਜੇਕਰ ਉਹ ਬਿਮਾਰ ਵਿਅਕਤੀ ਨੇ ਪਾਪ ਕੀਤੇ ਹਨ ਤਦ ਉਹ ਉਸ ਨੂੰ ਮਾਫ ਕੀਤੇ ਜਾਣਗੇ। Don't interpret this as a blanket statement that all illnesses are a result of sin. ਇਸ ਨੂੰ ਇੱਕ ਸਮੂਹਿਕ ਵਿਖਿਆਨ ਵਜੋਂ ਇਸ ਦਾ ਅਨੁਵਾਦ ਨਾ ਕਰੋ ਕਿ ਸਾਰੀਆਂ ਬਿਮਾਰੀਆਂ ਪਾਪ ਦੇ ਹੀ ਕਾਰਨ ਹੁੰਦੀਆਂ ਹਨ। Some illnesses are, but not all. ਕੁਝ ਬਿਮਾਰੀਆਂ ਇਸ ਤਰ੍ਹਾਂ ਹੁੰਦੀਆਂ ਹਨ ਬਲਕਿ ਸਭ ਨਹੀਂ। And that is why James said, if the sick person has committed a sin. ਇਸੇ ਕਰਕੇ ਯਾਕੂਬ ਨੇ ਆਖਿਆ ਸੀ ਕਿ ਜੇਕਰ ਬਿਮਾਰ ਵਿਅਕਤੀ ਨੇ ਪਾਪ ਕੀਤਾ ਹੈ। So pray in and out of tough times. ਇਸ ਤਰ੍ਹਾਂ ਕਠਿਨ ਸਮਿਆਂ ਦੇ ਵਿੱਚ ਅਤੇ ਉਹਨਾਂ ਤੋਂ ਬਾਹਰ ਹੁੰਦੇ ਹੋਇਆਂ ਪ੍ਰਾਰਥਨਾ ਜਾਰੀ ਰੱਖੋ। Secondly, pray for others. ਦੂਸਰੀ ਗੱਲ, ਦੂਸਰਿਆਂ ਦੇ ਲਈ ਪ੍ਰਾਰਥਨਾ ਕਰੋ। In the next broadcast, I'm going to talk to you about the third and the fourth importance of prayer. ਅਗਲੇ ਪ੍ਰਸਾਰਣ ਵਿੱਚ ਮੈਂ ਆਪ ਨੂੰ ਪ੍ਰਾਰਥਨਾ ਦੇ ਤੀਸਰੇ ਅਤੇ ਚੌਥੇ ਮਹੱਤਵ ਦੇ ਬਾਰੇ ਦੱਸਣ ਜਾ ਰਿਹਾ ਹਾਂ। But meanwhile, keep on praying. ਪਰ ਇਸੇ ਦੌਰਾਨ ਪ੍ਰਾਰਥਨਾ ਜਾਰੀ ਰੱਖੋ। Until then, I wish you God's richest blessing. ਉਦੋਂ ਤੱਕ ਮੈਂ ਆਪ ਲਈ ਪਰਮੇਸ਼ਵਰ ਦੀਆਂ ਬਰਕਤਾਂ ਦੀ ਭਰਪੂਰੀ ਦੀ ਖਾਹਿਸ਼ ਰੱਖਦਾ ਹਾਂ।